दिल्ली दे विच प्रदूषण मामले ते सुप्रीम कोर्ट विच अज सुनवाई होनी है। अज सुप्रीम कोर्ट दे विच केंद्र सरकार अपना जवाब दाखिल करेगी। दिल्ली दी आबो हवा इस वेले पूरी तरह दे नाल दूषित होई हुई है और जिहे विचकार कोर्ट ने भी इस मामले नूं लै के गंभीरता विखांदे आ होया इस मामले सुनवाई कीती है ते अज दिल्ली विच अज तो एक हफ्ते लई सारे स्कूल ते सरकारी दफ्तर भी बंद करन दा फैसला कीता गया। इस दे नाल उसारी ते भी रोक लगाई गई है। हरियाणा सरकार वल्लों 4 जिलों में 17 नवंबर तक स्कूल बंद करन दा फैसला कीता गया। गुरुग्राम फरीदाबाद सोनीपत ते झज्जर भी स्कूल बंद रहेंगे। कूड़ा ते पराली साड़न ते भी पाबंदी फिलहाल लगा दी गई है। पिछली सुनवाई दौरान ढुकवे कदम न चुकन लई सुप्रीम कोर्ट ने केंद्र नूं झाड़ पाई सी। हरप्रीत बंदेशा दे नाल गल करदे आं। हरप्रीत, जदों दा दिवाली दा त्यौहार निकलिया उस तों बाद लगातार दिल्ली दी आबो हवा ओह प्रदूषण दे सारे जिहड़े मापदंड ने उस नूं पार करदिया होया 999 तक पहुंची सी और लगातार उदों उस तों बाद स्मॉग दी इक लहर असीं वेख रहे आं। इस नूं लै के कोर्ट ने भी खासी गंभीरता विखाई आ, सुनवाई भी अज कोर्ट विच। देखो, दिल्ली दे विच प्रदूषण जिहड़ा ओह अपना जिहड़ा इक डेंजरस लेवल, जिहनूं खतरनाक लेवल कहा जांदा, उस नूं पार कर चुक्या। हालात इह ने कि तुसीं सड़क ते निकलो तुहाडे गले च खराश होएगी, ਤੁਹਾਡੀਆਂ ਅੱਖਾਂ 'ਚ ਇੱਕ ਚੁਭਨ ਜਿਹੜੀ ਉਹ ਤੁਹਾਨੂੰ ਖੁਦ ਮਹਿਸੂਸ ਹੋਈ। ਇਸ ਨੂੰ ਲੈ ਕੇ ਹੀ ਸੁਪਰੀਮ ਕੋਰਟ ਨੇ ਸਖ਼ਤ ਰੁੱਖ ਅਪਣਾ ਲਿਆ ਹੋਇਆ। 13 ਨਵੰਬਰ ਨੂੰ ਕਿਹਾ ਸੀ ਕਿ ਹਾਲਤ ਇੰਨੇ ਖਰਾਬ ਨੇ ਕਿ ਸਰਕਾਰ ਨੂੰ 2 ਦਿਨ ਦੇ ਲਾਕਡਾਊਨ 'ਤੇ ਲਗਾਉਣ 'ਤੇ ਵਿਚਾਰ ਕਰਨਾ ਚਾਹੀਦਾ ਹੈ। ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਨੇ ਕਿਹਾ ਕਿ ਦਿੱਲੀ ਦੇ ਪ੍ਰਦੂਸ਼ਣ ਦਾ ਠੀਕਰਾ ਸਿਰਫ ਗੁਆਂਢੀ ਸੂਬਿਆਂ ਦੇ ਕਿਸਾਨਾਂ ਦੇ ਤੇ ਪਰਾਲੀ ਦੇ ਉੱਤੇ ਫੋੜਨਾ ਠੀਕ ਨਹੀਂ। ਆਖਿਰ ਕੇਂਦਰ ਤੇ ਦਿੱਲੀ ਦੀ ਸਰਕਾਰ ਨੇ ਕੀਤਾ ਨਹੀਂ। ਪਰਾਲੀ ਸਾੜਨ ਤੋਂ ਇਲਾਵਾ ਦਿੱਲੀ ਦੇ ਇੰਡਸਟਰੀ, ਪਟਾਕੇ, ਧੂੜ ਇਸ ਜਾਨਲੇਵਾ ਪ੍ਰਦੂਸ਼ਣ ਦੇ ਕਾਰਨ ਨੇ। ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਲਗਾਤਾਰ ਹਮੇਸ਼ਾ ਇੱਕ ਹੀ ਗੱਲ ਕਹੀ ਜਾਂਦੀ ਰਹੀ ਕਿ ਪਰਾਲੀ ਸੜਦੀ ਹੈ ਪੰਜਾਬ, ਹਰਿਆਣਾ, ਯੂਪੀ ਦੇ ਲੱਗਦੇ ਏਰੀਆ ਜਿਹੜੇ ਦਿੱਲੀ ਨਾਲ ਲੱਗਦੇ ਨੇ, ਇਹਦੇ ਕਰਕੇ ਜਿਹੜਾ ਹੈ ਉਹ ਪੋਲਿਊਸ਼ਨ ਹੁੰਦਾ। ਲੇਕਿਨ ਸਵਾਲ ਸਭ ਤੋਂ ਵੱਡਾ ਹੈ ਕਿ ਜੇਕਰ ਉਹਦੇ ਕਰਕੇ ਪੋਲਿਊਸ਼ਨ ਹੋਵੇ ਫਿਰ ਪੰਜਾਬ ਤੇ ਹਰਿਆਣੇ ਵਾਲੇ ਦਮ ਘੁੱਟ ਕੇ ਸ਼ਾਇਦ ਆਪਣੀ ਜਾਨ ਗਵਾ ਬੈਠਣ, ਹਾਲਾਤ ਇੰਨੇ ਸਾਰੇ ਖਰਾਬ ਹੋ ਜਾਣ। ਲੇਕਿਨ ਖਾਸ ਤੌਰ ਤੇ ਰਾਜਧਾਨੀ ਦਿੱਲੀ ਜਿਹੜੀ ਗੈਸ ਚੈਂਬਰ ਬਣਦੀ, ਇਹਦੇ ਦਿੱਲੀ ਸਰਕਾਰ ਜਾਂ ਕੇਂਦਰ ਸਰਕਾਰ ਇਹਨਾਂ ਦਾ ਆਪਣਾ ਬੜਾ ਵੱਡਾ ਰੋਲ ਹੈ, ਜਿਹੜੀਆਂ ਕਿ ਨਈ ਜ਼ਿੰਮੇਦਾਰੀਆਂ ਨਿਭਾਈਆਂ ਜਾਂਦੀਆਂ। ਹਾਲਾਂਕਿ ਉਸ ਤੋਂ ਬਾਅਦ ਜਦੋਂ ਸਰਕਾਰ ਦੀ ਫਟਕਾਰ ਸੁਪਰੀਮ ਕੋਰਟ ਦੀ ਫਟਕਾਰ ਪਈ ਤੇ ਫਿਰ ਮੁੱਖ ਮੰਤਰੀ ਸਾਹਿਬ ਨੇ ਸ਼ਾਮ ਨੂੰ ਇੱਕ ਐਮਰਜੈਂਸੀ ਮੀਟਿੰਗ ਕਰਕੇ ਸਕੂਲ ਇੱਕ ਹਫ਼ਤੇ ਤੱਕ ਸਰਕਾਰੀ ਬੰਦ ਕਰ ਦਿੱਤੇ, ਸਰਕਾਰੀ ਕਰਮਚਾਰੀਆਂ ਨੂੰ ਵਰਕ ਫਰੋਮ ਹੋਮ ਦੇ ਦਿੱਤਾ, ਕੰਸਟਰਕਸ਼ਨ ਦੀ ਕਿਤੇ ਵਧੀਆਂ ਰੋਕ ਲਾ ਦਿੱਤੀਆਂ। ਉਸ ਤੋਂ ਬਾਅਦ ਪਰ ਹਰਿਆਣਾ ਸਰਕਾਰ ਵੀ ਹੁਣ ਜਾਗੀ ਹੈ ਕਿ ਉਹਨਾਂ ਨੇ ਵੀ ਗੁਰੂਗ੍ਰਾਮ, ਫਰੀਦਾਬਾਦ, ਸੋਨੀਪਤ, ਝੱਜਰ 17 ਨਵੰਬਰ ਤੱਕ ਸਕੂਲ ਬੰਦ ਕਰ ਦਿੱਤੇ ਨੇ, ਹੋਰ ਵੀ ਬਹੁਤ ਸਾਰੀਆਂ ਰੋਕਾਂ ਲਗਾਈਆਂ ਗਈਆਂ ਨੇ। ਲੇਕਿਨ ਹਾਲਾਤ ਇੰਨੇ ਜ਼ਿਆਦਾ ਖਰਾਬ ਨੇ ਕਿ ਅਜੇ ਵੀ ਚੀਜ਼ਾਂ ਜਿਹੜੀਆਂ ਨੇ ਉਹ ਸੁਲਝੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਅੱਜ ਸਰਕਾਰ ਆਪਣਾ ਜਵਾਬ ਦੇਣਾ ਹੈ, ਕੋਰਟ ਦੇ ਵਿੱਚ ਦੱਸਿਆ ਜਾਏਗਾ ਕੀ ਅਸੀਂ ਇਹਦੇ ਲਈ ਕਦਮ ਚੁੱਕ ਰਹੇ ਹਾਂ ਤੇ ਜਿਹੜੇ ਅਸੀਂ ਕਦਮ ਚੁੱਕੇ ਨੇ ਉਹ ਕਿੰਨੇ ਕੁ ਪ੍ਰਭਾਵੀ ਰਹੇ ਨੇ ਇਸ ਪ੍ਰਦੂਸ਼ਣ ਨੂੰ ਲੈ ਕੇ। ਤਾਂ ਅੱਜ ਇਸ ਮਾਮਲੇ ਸੁਪਰੀਮ ਕੋਰਟ ਸੁਣਵਾਈ ਹੋਣੀ ਹੈ, ਦੇਖਣਾ ਹੋਏਗਾ ਸੁਪਰੀਮ ਕੋਰਟ ਅੱਜ ਇਸ ਤੇ ਕੀ ਰੁਖ ਤਿਆਰ ਕਰਦਾ ਹੈ। ਲੇਕਿਨ ਇੱਕ ਤਸਵੀਰ ਬਿਲਕੁਲ ਸਾਫ਼ ਹੈ ਕਿ ਦਿੱਲੀ NCR ਦੀ ਹਵਾ ਬਹੁਤ ਜ਼ਿਆਦਾ ਜ਼ਹਿਰੀਲੀ ਹੈ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ ਫਿਲਹਾਲ ਦੀ ਜਾਣਕਾਰੀ ਲਈ। ਇਸ ਵੇਲੇ ਦਿੱਲੀ ਦੀ ਆਬੋ ਹਵਾ ਪੂਰੀ ਤਰ੍ਹਾਂ ਦੇ ਨਾਲ ਇਸ ਵੇਲੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ ਔਰ ਲਗਾਤਾਰ ਇਸ ਨੂੰ ਲੈ ਕੇ ਹੁਣ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਿਆ ਹੋਇਆ ਤੇ ਅੱਜ ਕੇਂਦਰ ਸਰਕਾਰ ਵੱਲੋਂ ਆਪਣਾ ਜਵਾਬ ਇਸ ਨੂੰ ਲੈ ਕੇ ਦਾਖਿਲ ਕੀਤਾ ਜਾਣਾ।